वाहेगुरु जी का खालसा वाहेगुरु जी की फतेह। अनमोल विचार चैनल विच आप सब जी का स्वागत है। अपनी अज की वीडियो का विषय है कि 17 अक्टूबर भाव की कत्तक की संग्रांत तो लैके आपां रोज ये तीन काम करने हैं अते ये तीन काम करन दा फल सानू मूह मंगिया मिलेगा, भाव कि जो मंगांगे ना उही गुरु नानक पातशाह जी ने साडी झोली दे विच पा देना है। इत्थों तक कि जो लेखां विच नहीं लिखिया वह भी मिल सकता है। तो फिर वो किहड़े तीन काम ने अते वो कत्तक की संगरांद तो ही आपां क्यों करने ने, कत्तक दे महीने दे विच अजिहा की आ अते कत्तक दे महीने दे विच ये तीन काम करन दा सानूं की फल मिलता है, यह सारी गलबात आपां अज दी वीडियो दे विच करनी आ। जिन्हां दे कोल भी ये वीडियो आ चुकी है वाहेगुरु अकाल पुरख जी की कृपा दे नाल आई आ, इस करके पूरी वीडियो नूं अंत तक ध्यान दे नाल सुनना अते अज दी अपनी वीडियो नूं वध तो वध शेयर करन दी कोशिश करना तां जो वध तो वध संगतां ये काम कर सकन अते अपने गुरु नानक पातशाह जी दीआं खुशियां बरकतां हासिल कर सकन। इस करके वार वार चरणां दे विच बेनती है कि अज दी पूरी वीडियो नूं बिना स्किप कीतिआं सुन लैणा अते अगे तो अगे शेयर जरूर करना। गुरु नानक पातशाह जी कृपा करनगे तां आओ अज दी वीडियो शुरू करदे आं। पर सब तो पहला कमेंट बॉक्स दे विच जाके एक बार वाहेगुरु जी जरूर लिख के आओ। तो देखो जी, जदों आपां कत्तक दी संगरांद दी गल कीती तां गुरु नानक पातशाह जी नूं प्यार करन वालियां संगतां झट समझ गईआं होणगीआं कि कत्तक दे महीने दे विच की आ, कत्तक दा महीना इन्ना खास क्यों आ। तां कत्तक दे महीने दे विच मेरे पहले पातशाह धन धन साहिब श्री गुरु नानक देव जी का प्रकाश दिहाड़ा आ रहा है। आपां पिछली वार की तरह इस वार भी अपने गुरु नानक पातशाह जी के प्रकाश पुरब नूं बड़ी ही धूमधाम दे नाल, बड़े सत्कार दे नाल, बड़ी ही श्रद्धा दे नाल मनाउणा है। कोशिश करनी आ कि अपने गुरु नानक पातशाह जी दे लई वध तो वध सेवा कीती जावे। तां आपां गुरु नानक पातशाह जी की खुशी हासिल करन दे लई, पातशाह नूं खुश करन दे लई की कर सकते हैं। जे आपां सोचिए कि आपां कोई महंगी वस्तु गुरु कर ले जावांगे, गुरु चरणा विच भेट कर देवांगे, तां इह कोई वड्डी गल नहीं, क्योंकि जो भी आपां दात, जो भी आपां वस्त, जो भी आपां भेटा गुरु घर लैके जावांगे तां उह तां गुरु दीआं दित्तीआं होईआं दातां ने, अपना तां उहदे विच कुछ भी नहीं आ। आपां गुरु दीआं दातां वरत रहे आ, जे उहदे विच्चों ही आपां गुरु नूं भेट कर दित्ता तां इह कोई खास गल नहीं। तां आपां अपने गुरु नानक पातशाह जी दे लई कुछ खास करना है, क्योंकि सारा साल आपां अपने गुरु नानक पातशाह जी तो मंगदे रहने हां अते गुरु नानक पातशाह जी भी किसी चीज की कमी नहीं छड्डदे, सारियां दातां साडी झोली दे विच पा दिंदे ने। पर पातशाह दे जन्म दिन ते आपां गुरु दे लई कुछ करना है, तां आपां की करना है अज दी वीडियो दे विच आपां तीन काम बारे गल करांगे। इन्हां तिन्नां कामां दे विचों जेकर आपां एक काम भी पूरी श्रद्धा दे नाल सत्कार दे नाल कर लिया तां गुरु चरणां दे विच साडी हाजरी जरूर प्रवान होवेगी। ਤਾਂ ਵੀਡੀਓ ਨੂੰ ਧਿਆਨ ਦੇ ਨਾਲ ਸੁਣਿਓ। ਤਾਂ ਦੇਖੋ ਜੀ, ਵੈਸੇ ਤਾਂ ਆਪਾਂ ਨੂੰ ਰੋਜ਼ ਰੋਜ਼ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ, ਉੱਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਚਾਹੀਦੀ ਆ, ਭਾਵ ਕਿ ਬਾਣੀ ਪੜ੍ਹਨੀ ਚਾਹੀਦੀ ਆ, ਚਾਹੇ ਅਸੀਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਹੀ ਕਿਉਂ ਨਾ ਕਰੀਏ। ਪਰ ਕਈ ਮਨੁੱਖ ਅਜਿਹੇ ਨੇ ਜੋ ਕਹਿ ਦਿੰਦੇ ਆ ਕਿ ਸਾਡੇ ਕੋਲੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਤਾਂ ਵੱਡਾ ਫਾਇਦਾ ਇਹ ਹੋਵੇਗਾ ਕਿ ਜੇਕਰ ਆਪਾਂ 17 ਅਕਤੂਬਰ ਤੋਂ ਲੈ ਕੇ 8 ਨਵੰਬਰ ਤੱਕ ਬਿਨਾਂ ਨਾਗਾ ਪਾਇਆ ਅੰਮ੍ਰਿਤ ਵੇਲੇ ਉੱਠਦੇ ਆ ਤਾਂ ਸਾਡਾ ਅੰਮ੍ਰਿਤ ਵੇਲਾ ਪੱਕਾ ਹੋ ਜਾਵੇਗਾ। ਇਸ ਕਰਕੇ ਪਹਿਲਾਂ ਆਪਣੇ ਮਨ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਤੱਕ ਮਨਾਉਣਾ ਹੈ ਕਿ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰਨੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਣੀ ਆ ਮਣਾ। ਇਸ ਕਰਕੇ ਆਪਾਂ ਅੰਮ੍ਰਿਤ ਵੇਲੇ ਉੱਠਣਾ ਹੈ। ਤਾਂ ਦੇਖਣਾ ਜਦੋਂ ਮਨ ਨੂੰ ਮਨਾਵਾਂਗੇ ਨਾ, ਮਨ ਜ਼ਰੂਰ ਮਨ ਜਾਵੇਗਾ। ਤਾਂ ਫਿਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਜਿਸ ਤਰ੍ਹਾਂ ਪਹਿਲਾਂ ਨਿਤਨੇਮ ਕਰਦੇ ਹਾਂ ਉਹ ਤਾਂ ਉਸੇ ਤਰ੍ਹਾਂ ਕਰਨਾ ਹੈ, ਪਰ ਪਾਤਸ਼ਾਹ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਅਲੱਗ ਤੋਂ ਜਪਜੀ ਸਾਹਿਬ ਜੀ ਦੇ ਪਾਠ ਆਰੰਭ ਕਰਨੇ ਹਾਂ। ਜੇ ਕੋਈ ਇੱਕ ਕਰ ਸਕਦਾ ਉਹ ਇੱਕ ਕਰੇ, ਜੇ ਕੋਈ ਦੋ ਕਰ ਸਕਦਾ ਉਹ ਦੋ ਕਰੇ, ਜੇ ਕੋਈ ਪੰਜ ਕਰ ਸਕਦਾ ਉਹ ਪੰਜ ਕਰੇ।
ਅਤੇ ਜਿਨ੍ਹਾਂ ਦੇ ਕੋਲ ਖੁੱਲਾ ਸਮਾਂ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੀ ਜਿਨ੍ਹਾਂ ਦੇ ਉੱਤੇ ਮਿਹਰ ਆ ਕਿਰਪਾ ਹੈ ਤਾਂ ਉਹ ਇਸ ਸਮੇਂ ਦਾ ਪੂਰਾ ਪੂਰਾ ਲਾਭ ਉਠਾ ਸਕਦੇ ਨੇ, ਕਿਉਂਕਿ ਜੇਕਰ ਕੋਈ ਮਨੁੱਖ 17 ਅਕਤੂਬਰ ਤੋਂ ਲੈ ਕੇ 18 ਨਵੰਬਰ ਤੱਕ 11 ਪਾਠ ਰੋਜ਼ ਕਰੇ ਨਾ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਨ ਤੱਕ 250 ਜਪਜੀ ਸਾਹਿਬ ਜੀ ਦੇ ਪਾਠ ਦੀ ਹਾਜ਼ਰੀ ਲੱਗ ਜਾਵੇਗੀ। ਅਤੇ ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ ਕਿ 250 ਜਪਜੀ ਸਾਹਿਬ ਜੀ ਦੇ ਪਾਠ ਕਰਨ ਦਾ ਫਲ संपूर्ण सहज पाठ करने जिन्ना मिल जाता है। ता इस करके आपां जेकर पाशा दे जन्म दिन तक 250 पाठ करना चाहुंदे आं पूरा, तां फिर आपां रोज दे 11 पाठ करिए तां उन्ने दिनां विच आराम नाल हो जाणगे। जां फिर पूरा परिवार रल के भी जिन्ने भी तुहाडे हिस्से आउंदे ने एक एक दो दो रोज दे करिए तां वी आपां पूरा परिवार रल के भी गुरु चरणां दे विच हाजरी लगवा सकदे आं। अते हुण आ दूसरे युग ते जो कहिंदे ने कि साडे कोल जपजी साहिब जी दी बाणी नहीं पढ़ी जांदी, चाहे ओह घट पढ़े लिखे ने जां कोई होर कारण होवे, तां ओह जेकर मूल मंत्र जी दा जाप ही आरंभ कर देवे, मूल मंत्र जी दा जाप अमृत वेले जिन्ना भी हो सके उन्ना ही कर लेना, फिर काम कार करद्या होया तुरद्या फिरद्या उठद्या बहिंद्या मूल मंत्र जी दा जाप करना, मन विच गुरु नानक पातशाह जी दे जन्म दिहाड़े नूं मुख रखद्या होया करना, तां पातशाह जी खुशी जरूर मिलेगी। ਅਤੇ ਉਸ ਤੋਂ ਬਾਅਦ ਹੈ ਤੀਸਰੀ ਯੁਗਤ ਕਿ ਜੋ ਕੋਈ ਮਨੁੱਖ ਕਹਿੰਦਾ ਕਿ ਜਪਜੀ ਸਾਹਿਬ ਜੀ ਦੀ ਬਾਣੀ ਵੀ ਨਹੀਂ ਪੜ੍ਹੀ ਜਾਂਦੀ, ਮੂਲ ਮੰਤਰ ਜੀ ਦਾ ਜਾਪ ਵੀ ਅਸੀਂ ਨਹੀਂ ਕਰ ਸਕਦੇ, ਤਾਂ ਵਾਹਿਗੁਰੂ ਤਾਂ ਕਰ ਹੀ ਸਕਦਾ ਹੈ, ਘਰ ਬੈਠਿਆਂ ਵਾਹਿਗੁਰੂ ਜਾਪ ਕਰੇ ਜਾਂ ਫਿਰ ਗੁਰੂ ਘਰੇ ਜਾਣਾ ਸ਼ੁਰੂ ਕਰੇ ਅਤੇ ਗੁਰੂ ਘਰ ਜਾ ਕੇ ਸੇਵਾ ਕਰੇ, ਤਾਂ ਦੇਖਣਾ ਜੇਕਰ ਆਪਾਂ ਇਹ 3 ਕੰਮ ਕਰ ਲੈਂਦੇ ਹਾਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਾਡੇ ਉੱਤੇ ਬੇਅੰਤ ਕਿਰਪਾ ਹੁੰਦੀ ਆ। ਜੇ 3 ਹੀ ਕਰ ਲਈਏ ਤਾਂ ਸਾਰਿਆਂ ਨਾਲ ਵਧੀਆ ਗੱਲ, ਪਰ ਜੇ 3 ਨਹੀਂ ਕਰ ਸਕਦੇ ਤਾਂ ਇਹਨਾਂ 3 ਯੁਗਤੀਆਂ ਦੇ ਵਿੱਚੋਂ 1 ਯੁਗਤੀ ਵੀ ਅਪਣਾ ਲਈ ਨਾ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਜ਼ਰੂਰ ਵਰਤੇਗੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਸਾਡੀ ਝੋਲੀ ਦੇ ਵਿੱਚ ਜ਼ਰੂਰ ਪਵੇਗੀ। ਤਾਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਕੱਤਕ ਦੀ ਸੰਗਰਾਂਦ ਤੋਂ ਇਹ 3 ਕੰਮ ਕਰਨੇ ਆਰੰਭ ਕਰਨੇ ਨੇ। ਕੱਤਕ ਦੀ ਸੰਗਰਾਂਦ ਨੂੰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਕਿ ਪਾਤਸ਼ਾਹ ਆਪ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਮੈਂ ਇਹ ਸੇਵਾ ਕਰਨ ਜਾ ਰਿਹਾ ਹਾਂ, ਆਪ ਜੀ ਮਿਹਰ ਕਰਨੀ ਕਿਰਪਾ ਕਰਨੀ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਸੇਵਾ ਕਰਵਾਉਣੀ। ਜੇ ਜਪਜੀ ਸਾਹਿਬ ਜੀ ਦੇ ਪਾਠ ਆਰੰਭ ਕਰਨੇ ਆ ਤਾਂ ਜਪਜੀ ਸਾਹਿਬ ਜੀ ਦੀ ਅਰਦਾਸ ਕਰੋ, ਜੇ ਮੂਲ ਮੰਤਰ ਜੀ ਦਾ ਜਾਪ ਕਰਨਾ ਜਾਂ ਗੁਰੂ ਘਰੇ ਜਾਇਆ ਕਰਨਾ, ਜੋ ਵੀ ਤੁਸੀਂ ਕੰਮ ਕਰਨਾ ਆਰੰਭ ਕਰਨਾ ਹੈ ਉਹਦੀ ਅਰਦਾਸ ਬੇਨਤੀ ਕਰਕੇ ਸੰਗਰਾਂਦ ਵਾਲੇ ਦਿਨ ਤੋਂ ਪ੍ਰਕਾਸ਼ ਪੁਰਬ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦੇਣੀਆਂ ਨੇ, ਤਾਂ ਦੇਖਣਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਵੱਡੀ ਕਿਰਪਾ ਸਾਡੀ ਝੋਲੀ ਦੇ ਵਿੱਚ ਜ਼ਰੂਰ ਪਵੇਗੀ। ਅਤੇ ਇਸ ਦਾ ਵੱਡਾ ਲਾਭ ਇੱਕ ਹੋਰ ਆ, ਕਿਉਂਕਿ ਕੱਤਕ ਮਹੀਨੇ ਤੋਂ ਲੈ ਕੇ ਵਿਸਾਖ ਦੇ ਮਹੀਨੇ ਤੱਕ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹਿ ਸਕਦਾ ਹੈ ਜੇ ਅਸੀਂ ਚਾਹੀਏ, ਕਿਉਂਕਿ ਕੱਤਕ ਮਹੀਨੇ ਤੋਂ ਲੈ ਕੇ ਵਿਸਾਖ ਦੇ ਮਹੀਨੇ ਤੱਕ ਇਹਨਾਂ ਦਿਨਾਂ ਦੇ ਵਿੱਚ ਪਾਤਸ਼ਾਹ ਦੇ ਗੁਰਪੁਰਬ ਵੀ ਆਉਣਗੇ, ਸ਼ਹੀਦੀ ਦਿਹਾੜੇ ਆਉਣਗੇ, ਜਿਨ੍ਹਾਂ ਦੇ ਵਿੱਚ ਅਸੀਂ ਬਾਣੀ ਪੜ੍ਹ ਕੇ ਗੁਰੂ ਚਰਨਾਂ ਦੇ ਨਾਲ ਜੁੜ ਸਕਦੇ ਹਾਂ, ਗੁਰੂ ਚਰਨਾਂ ਦਾ ਪ੍ਰੇਮ ਪਿਆਰ ਹਾਸਲ ਕਰ ਸਕਦੇ ਹਾਂ। ਤਾਂ ਫਿਰ ਵੇਲਾ ਇਹ ਮੌਕਾ ਹੱਥੋਂ ਨਹੀਂ ਗਵਾਉਣਾ, ਸ਼ੁਰੂਆਤ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਨ ਤੋਂ ਕਰਨੀ ਆ ਅਤੇ ਵਿਸਾਖ ਮਹੀਨੇ ਤੱਕ ਇੱਦਾਂ ਹੀ ਕਰਦੇ ਰਹਿਣਾ ਹੈ। ਤਾਂ ਆਓ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਧੂਮ ਧਾਮ ਨਾਲ ਮਨਾਉਣ ਦਾ ਯਤਨ ਕਰੀਏ, ਵੱਧ ਤੋਂ ਵੱਧ ਬਾਣੀ ਪੜ੍ਹੀਏ, ਵੱਧ ਤੋਂ ਵੱਧ ਸੇਵਾ ਕਰੀਏ ਅਤੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਪਾਤਸ਼ਾਹ ਦੀ ਬਰਕਤ ਹਾਸਲ ਕਰੀਏ। ਜੇਕਰ ਇਹ ਵੀਡੀਓ ਚੰਗੀ ਲੱਗੀ ਹੋਈ ਤਾਂ ਇਹਨੂੰ ਲਾਈਕ ਕਰ ਦੇਣਾ ਅਤੇ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨਾ ਤਾਂ ਜੋ ਵੱਧ ਤੋਂ ਵੱਧ ਸਾਧ ਸੰਗਤ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਸਕੇ, ਗੁਰੂ ਚਰਨਾਂ ਦਾ ਪ੍ਰੇਮ ਪਿਆਰ ਹਾਸਲ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।